6 ਮਹੀਨਿਆਂ ਵਿੱਚ 1 ਮਹੀਨਾ ਹੀ ਸਿਰਫ ਆਮਲਾ ਜੂਸ ਲਿੱਤਾ ਜਾਏ ਤਾਂ ਇਹਦੇ ਬੇਮਿਸਾਲ ਫਾਇਦੇ ਹੁੰਦੇ ਨੇ। ਇਹ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਆਮਲਾ ਇੱਕ ਬਹੁਤ ਹੀ ਬਿਹਤਰੀਨ ਔਸ਼ਧੀ ਹੈ। ਇਹ ਆਪਣੀ ਸਿਹਤ ਨੂੰ ਤੰਦਰੁਸਤ ਰੱਖਦਾ ਹੈ, ਤੰਦਰੁਸਤੀ ਬਣਾ ਕੇ ਰੱਖਦਾ ਹੈ ਆਪਣੀ ਬੋਡੀ ਦੇ ਵਿੱਚ। ਕੁਛ ਲੋਕ ਇਹਨੂੰ ਅਚਾਰ ਦੇ ਰੂਪ 'ਚ ਖਾਣਾ ਪਸੰਦ ਕਰਦੇ ਨੇ ਤੇ ਕੁਛ ਲੋਕ ਇਹਨਾਂ ਦਾ ਮੁਰੱਬਾ ਖਾਂਦੇ ਨੇ, ਕੁਛ ਲੋਕ ਇਹਨੂੰ ਕੱਚਾ ਖਾਣਾ ਪਸੰਦ ਕਰਦੇ ਨੇ ਤੇ ਕੁਛ ਲੋਕ ਇਹਦਾ ਜੂਸ ਪੀਂਦੇ ਨੇ। ਇਹ ਆਪਣੀ ਬੋਡੀ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦਾ ਨਾਸ਼ ਕਰਦਾ ਹੈ। ਆਮਲੇ ਵਿੱਚ ਬਹੁਤ ਸਾਰਾ ਵਿਟਾਮਿਨ ਸੀ ਹੁੰਦਾ ਹੈ, ਇਸ ਦੇ ਨਾਲ ਬਹੁਤ ਸਾਰਾ ਆਇਰਨ ਹੁੰਦਾ ਹੈ। ਆਪਣੀ ਬੋਡੀ ਨੂੰ ਵਿਟਾਮਿਨ ਸੀ ਦੀ 50 ਮਿਲੀਲੀਟਰ ਗ੍ਰਾਮ ਤੱਕ ਜ਼ਰੂਰਤ ਹੁੰਦੀ ਹੈ, ਜਿਹੜੀ ਕਿ ਆਮਲੇ ਜੂਸ ਦੇ ਨਾਲ ਪੂਰੀ ਕੀਤੀ ਜਾ ਸਕਦੀ ਹੈ। ਤੇ ਇਸ ਜ਼ਰੂਰਤ ਨੂੰ ਆਮਲੇ ਜੂਸ ਦੇ ਨਾਲ ਪੂਰਾ ਕਰਕੇ ਆਪਾਂ ਕਿਹੜੇ ਹੋਰ ਫਾਇਦੇ ਲੈ ਸਕਦੇ ਹਾਂ, ਯਾਨੀ ਕਿ ਸਾਲ ਦੇ ਵਿੱਚ ਸਿਰਫ 2 ਮਹੀਨੇ 6 ਮਹੀਨੇ ਦੇ ਵਿੱਚ 1 ਮਹੀਨਾ ਹੀ ਆਮਲਾ ਜੂਸ ਪੀਣ ਨਾਲ ਕਿਹੜੇ ਫਾਇਦੇ ਹੁੰਦੇ ਨੇ। ਜਿਨ੍ਹਾਂ ਲੋਕਾਂ ਨੂੰ ਵੀ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਬੈਡ ਕੋਲੇਸਟ੍ਰੋਲ ਵੱਧਦਾ ਹੈ, ਉਹ 1 ਗਿਲਾਸ ਪਾਣੀ ਦੇ ਵਿੱਚ ਸਵੇਰੇ ਮਾਰਨਿੰਗ ਦੇ ਵਿੱਚ 2 ਤੋਂ 3 ਚਮਚ ਆਮਲਾ ਜੂਸ ਮਿਕਸ ਕਰਕੇ ਲੈਂਦੇ ਨੇ ਤੇ ਉਹਨਾਂ ਵਾਸਤੇ ਇਹ ਜਿਹੜੀ ਚੀਜ਼ ਹੈ ਉਹ ਵਰਦਾਨ ਹੈ। ਇਹ ਬੈਡ ਕੋਲੇਸਟ੍ਰੋਲ ਨੂੰ ਬੋਡੀ 'ਚੋਂ ਬਾਹਰ ਕਰਦੀ ਹੈ। ਇਸ ਤੋਂ ਇਲਾਵਾ ਆਮਲੇ ਦੇ ਵਿੱਚ ਐਮੀਨੋ ਐਸਿਡ ਤੇ ਐਂਟੀਆਕਸੀਡੈਂਟ ਹੁੰਦੇ ਨੇ, ਜੋ ਕਿ ਹਾਰਟ ਨੂੰ ਹਮੇਸ਼ਾ ਹੈਲਦੀ ਰੱਖਦੇ ਨੇ ਤੇ ਹਾਰਟ ਅਟੈਕ ਦਾ ਖਤਰੇ ਨੂੰ ਟਾਲੀ ਰੱਖਦੇ ਨੇ। ਇਸ ਤੋਂ ਇਲਾਵਾ ਆਮਲੇ ਦੇ ਵਿੱਚ ਗੈਲਿਕ ਐਸਿਡ ਹੁੰਦਾ ਹੈ, ਜੋ ਕਿ ਬਲੱਡ ਗਲੂਕੋਜ਼ ਲੈਵਲ ਨੂੰ ਘੱਟ ਕਰਦਾ ਹੈ। ਸਵੇਰੇ ਮਾਰਨਿੰਗ ਦੇ ਵਿੱਚ ਅਗਰ ਆਪਾਂ ਆਮਲਾ ਜੂਸ ਲੈਂਦੇ ਹਾਂ ਤਾਂ ਇਹ ਬਲੱਡ ਸ਼ੂਗਰ ਬੋਡੀ 'ਚ ਨਹੀਂ ਵਧਣ ਦਿੰਦਾ, ਯਾਨੀ ਕਿ ਡਾਇਬਟੀਜ਼ ਨਹੀਂ ਹੋਣ ਦਿੰਦਾ। ਇਸ ਤੋਂ ਇਲਾਵਾ ਦਿਨ ਦੇ ਵਿੱਚ 2 ਤੋਂ 3 ਵਾਰੀ ਜੇਕਰ ਆਮਲਾ ਜੂਸ ਲਿੱਤਾ ਜਾਏ, ਜਿਨ੍ਹਾਂ ਵੀ ਲੇਡੀਜ਼ ਦੇ ਵਿੱਚ ਪੀਰੀਅਡਸ ਦੀ ਪ੍ਰੋਬਲਮ ਹੈਗੀ ਹੈ ਉਹ ਠੀਕ ਹੋ ਜਾਏਗੀ। ਇਸ ਤੋਂ ਇਲਾਵਾ ਇਹਦੇ ਵਿੱਚ ਬਹੁਤ ਸਾਰਾ ਐਂਟੀਆਕਸੀਡੈਂਟ ਤੇ ਐਂਟੀ ਇਨਫਲੇਮੇਟਰੀ ਪ੍ਰੋਪਰਟੀ ਹੁੰਦੀ ਹੈ, ਜਿਹੜੀ ਕਿ ਪੇਟ ਦੇ ਵਿੱਚ ਗੈਸ ਨਹੀਂ ਬਣਨ ਦਿੰਦੀ। ਜਿਨ੍ਹਾਂ ਨੂੰ ਵੀ ਯੂਰਿਨ ਦੇ ਵਿੱਚ ਜਲਨ ਹੁੰਦੀ ਹੈ, ਉਹਨਾਂ ਨੂੰ ਵੀ ਰੋਜ਼ਾਨਾ ਸਵੇਰੇ ਆਮਲਾ ਜੂਸ ਜ਼ਰੂਰ ਲੈਣਾ ਚਾਹੀਦਾ ਹੈ। ਆਮਲਾ ਜੂਸ ਆਪਣੀ ਪਾਚਨ ਸ਼ਕਤੀ ਨੂੰ ਵਧਾ ਕੇ ਕਬਜ਼ ਨੂੰ ਦੂਰ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਵੀ ਕਬਜ਼ ਦੀ ਪ੍ਰੋਬਲਮ ਹੈ, ਉਹ ਧੀਰੇ ਧੀਰੇ ਕੁਝ ਲੋਕਾਂ ਨੂੰ ਬਵਾਸੀਰ ਤੱਕ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਆਮਲਾ ਜੂਸ ਲੈਣ ਨਾਲ ਕਬਜ਼ ਦੀ ਪ੍ਰੋਬਲਮ ਦੇ ਨਾਲ ਨਾਲ ਬਵਾਸੀਰ ਦੀ ਪ੍ਰੋਬਲਮ ਵੀ ਦੂਰ ਹੋ ਜਾਂਦੀ ਹੈ। ਇਹ ਆਪਣੀ ਅੱਖਾਂ ਦੀ ਸਾਰੀ ਪ੍ਰੋਬਲਮਸ ਨੂੰ ਦੂਰ ਕਰਦਾ ਹੈ, ਇਸ ਦੇ ਨਾਲ ਨਾਲ ਅੱਖਾਂ ਦੀ ਰੋਸ਼ਨੀ ਨੂੰ ਵੀ ਬਰਕਰਾਰ ਰੱਖਦਾ ਹੈ। ਅਗਰ ਆਮਲਾ ਜੂਸ ਦੇ ਵਿੱਚ ਤੁਸੀਂ ਸ਼ਹਿਦ ਮਿਕਸ ਕਰਕੇ ਲੈਂਦੇ ਹੋ ਤੇ ਇਹ ਖੂਨ ਨੂੰ ਸਾਫ਼ ਕਰਨ ਦਾ ਬਹੁਤ ਹੀ ਵਧੀਆ ਸੋਰਸ ਬਣ ਜਾਂਦਾ ਹੈ। ਇਹ ਆਪਣੀ ਸਕਿਨ ਦੇ ਉੱਪਰ ਗਲੋ ਲੈ ਕੇ ਆਉਣ ਦੇ ਨਾਲ ਨਾਲ ਕੈਂਸਰ ਵਰਗੀ ਵੱਡੀ ਬਿਮਾਰੀ ਤੋਂ ਵੀ ਆਪਾਂ ਨੂੰ ਬਚਾ ਕੇ ਰੱਖਦਾ ਹੈ। ਸਿਰਫ 2 ਤੋਂ 3 ਚਮਚ ਆਮਲਾ ਜੂਸ ਤੁਸੀਂ ਲੈਣਾ ਹੈ ਸਵੇਰੇ ਖਾਲੀ ਪੇਟ। ਇਹ ਇਨਫੋਰਮੇਸ਼ਨ ਹੈ ਬਹੁਤ ਖਾਸ। ਇਨਫੋਰਮੇਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਆਪਦੇ ਕਮੈਂਟਸ ਦੇ ਨਾਲ ਜ਼ਰੂਰ ਦੱਸਿਆ ਜੇ। ਜੇਕਰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਦੇ ਫਰੈਂਡਸ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਆ ਜੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ। ਉਦ ਤੱਕ ਵਾਸਤੇ ਗੁੱਡ ਬਾਏ।